सेकेंडली जो है वो सॉल्यूशंस की तरफ अगर हम बढ़ते हैं या लेजिस्लेशन और पॉलिसी रिफॉर्म्स की बात करते हैं, तो हमसे बेहतर जो बात कर सकते हैं वो नसीम अहमदनी साहब हैं, क्योंकि एक वास्ट एक्सपीरियंस है उनका और इसी चीज़ पे वो काम करते हैं। तो हम उनके पास जो है वो यानी कि उनसे पूछेंगे कि आया कि आप क्या सजेस्ट करते हैं कि पॉलिसी रिफॉर्म्स कहाँ पे चेंज होनी चाहिए जो कि लेजिस्लेटिव असेंबली में जो है वो स्पेसिफिकली यूथ के लिए और माइनॉरिटी यूथ के लिए जो चैलेंजेस हैं, क्योंकि इम्प्लीमेंटेशन नहीं है, लेजिस्लेशन नहीं है 5% जॉब कोटा की। अगर लेजिस्लेशन नहीं है तो पेनल्टी नहीं होगी, तो जब पेनल्टी नहीं होगी तो डिस्क्रिमिनेशन की बुनियाद पर कहीं भी जो है वो उसकी वायलेशन हो सकती है। तो आप इसके बारे में क्या चीज़ शेयर करना चाहेंगे? एक तो बड़ी मेहरबानी तमाम साथियों की मौका देने की और खासतौर पर यूथ वेख के खुशी भी होंगी है कि ये यूथ है जी, मतलब तुम कह सकते हो 64% चुनी हुई यूथ हैगी है। मैं जिक्र किया मेरे तो पहले कि शाही कायना का फिरका, सो थैंक यू सो मच कि इस शाही गैदरिंग से मेरे वाले एक खादम बंदे ने मुझे याद किया, बड़ी मेहरबानी। मैंने बाबा नजमी साहब का दो जुमले याद आ रहे हैं कि दोष दियो ना झगड़ा उत्ते, दोष दियो ना झगड़ा उत्ते सिर तो उड़दे तंबू का, दोष दियो ना झगड़ा उत्ते सिर तो उड़दे तंबू का, किले खबरे ठीक नहीं ठोके रस्से साथ होते ले रहे। रहा कि जिहड़ा चैलेंज है साफ साफ नजर आ रहा है दो मिसरियां च, कोई बहुती लंबी गल नहीं कि कसूर मेरा भी है ते कसूर मेरे तो पहले वाले का भी है। ते थोड़ा लेट पता चलिया लेकिन मैं समझना कि जो भी पता चलिया टाइम ते पता चल गया। ते उस दिन पहले ही बड़ी ही पुरानी मूवी कामयाबी ते उदा एक नगमा चल रहा सी कि जो जमाने में हिम्मत ना हारे, जो जमाने में हिम्मत ना हारे अपनी तकदीर खुद जो संवारे, इस जहां में उसी के हमेशा कामयाबी कदम चुनते हैं। सो ये दूसरी मोटिवेशन। अगर मैं इतने हाल के पूछा कि किन्ने इतने लोग ने जो इंटरमीडिएट ने हाथ खड़ा करेंगे, मतलब सारे ही, अगर ए पासा जोड़ा मेरा कि इंटरमीडिएट नहीं है पास, मतलब लो यहाँ फिर इस पासा वैसे ही फालिज दादा पास वो अजीब क्या लगता है एक पासा जरा वो भारा हो गया, एक बहुत ही गुंडा हो गया, एक बैलेंस हो गई सिचुएशन। सो सॉरी असी हुण इह सारी सूरत हाल दे विच एक चीज आइडेंटिफाई करिए कि इत्थे जिहड़ी यूथ बैठी हुई है एक अपॉर्चुनिटी किसी ना किसी तरीके ग्रैब कीती है, किसी ना किसी मुश्किल दे नाल स्ट्रगलिंग या सरवाइव कीता है, बहुत सारी कॉम्प्लिकेशन बहुत सारे चैलेंजेस नूं फेस कीता है। थोड़ी जी नज़र मारी है हुण कि अगर मैं ये कहाँ कि असी अपने महल च देख लीए कि किन्ने लोग ने जिन्हें ग्रैजुएट किया जिन्हें एम पी किया, कोई इतने है ऐसा साथी जिदा दोस्त मैट्रिक फेल होए और वो चेस भी पीता हो? तो
ਜਸਦੀ ਮਜਰ ਤੋਂ ਕਿਹਾ ਜਾਂ ਜਿਹੜਾ ਟਾਈਟਸ ਸਾਹਿਬ ਗੱਲ ਕਰ ਰਹੇ ਸਨ ਠੀਕ ਕਰ ਰਹੇ ਸਨ ਸੀਰੀਅਸ ਵਾਲੀ ਇੱਕ ਚੀਜ਼ ਇਹ ਕਿ ਵੀ ਜਦੋਂ ਪੋਲਿਸੀ ਰਿਫੋਰਮ ਦੀ ਗੱਲ ਕਰੀ ਦੀ ਹੈ ਤਾਂ ਪੋਲਿਸੀ ਰਿਫੋਰਮ ਤੋਂ ਪਹਿਲੇ ਪੋਲਿਸੀ ਰਿਫੋਰਮ ਅਤੇ ਰਿਕਮੈਂਡੇਸ਼ਨ ਦੇਣ ਤੋਂ ਪਹਿਲੇ ਡੈਫੀਨੇਟਲੀ ਸਾਨੂੰ ਜਿਹੜਾ ਮੌਜੂਦ ਪੋਲਿਸੀ ਉਹਦਾ ਇੱਕ ਐਨਾਲਿਸਿਸ ਕਰਨਾ ਪਏਗਾ ਔਰ ਉਹਦੇ 'ਚੋਂ ਗ੍ਰੇ ਏਰੀਆ ਕੱਢਣਾ ਪਏਗਾ। ਗ੍ਰੇ ਏਰੀਆ ਇਹ ਆ ਕਿ ਐਸੀ ਯੂਥ ਜਿਹੜੀ ਗ੍ਰੈਜੂਏਸ਼ਨ ਤੱਕ ਪਹੁੰਚਦੀ ਹੈ ਜਿਹੜੀ ਗ੍ਰੈਜੂਏਟ ਹੁੰਦੇ ਨੇ ਉਹਨਾਂ ਦੀ ਤਾਦਾਦ ਬਹੁਤ ਥੋੜ੍ਹੀ ਹੈਗੀ ਹੈ ਔਰ ਇੱਕ ਵੱਡਾ ਬਲਕ ਜਿਹੜਾ ਉਹ ਜਿਹੜਾ ਮੈਟ੍ਰਿਕ 'ਚੋਂ ਡਰੋਪ ਆਊਟ ਆਉਂਦੇ ਆ ਇੰਟਰਮੀਡੀਏਟ 'ਚੋਂ ਡਰੋਪ ਆਊਟ ਆਉਂਦੇ ਆ ਜਿਹਦੇ ਵੱਲ ਇਸ਼ਾਰਾ ਮੇਰੇ ਤੋਂ ਪਹਿਲੇ ਮਹਿਮਾਨਾਂ ਨੇ ਵੀ ਕੀਤਾ ਕਿ ਉਹ ਸਾਰੇ ਦੇ ਸਾਰੇ ਘਰ ਬੈਠੇ ਨੇ ਅਤੇ ਗ੍ਰੇਸ ਦਾ ਇੰਤਜ਼ਾਰ ਹੈ, ਖੁਦਾ ਦੀ ਬਰਕਤ ਦਾ ਇੰਤਜ਼ਾਰ ਹੈ। ਸੋ ਇਹ ਇਹ ਇੱਕ ਐਲੀਮੈਂਟ ਹੈਗਾ। ਹੁਣ ਅਸੀਂ ਥੋੜ੍ਹਾ ਜਿਹਾ ਇਹਨੂੰ ਦੇਖਣਾ ਸ਼ੁਰੂ ਕਰ ਦਈਏ। ਬਹੁਤ ਸਾਰੇ ਸਾਥੀ ਐਸੇ ਹੈ ਨੇ ਜਿਹਨਾਂ ਦੇ ਘਰਾਂ ਦੇ ਵਿੱਚ ਜਾਂ ਰਿਸ਼ਤੇਦਾਰਾਂ ਦੇ ਵਿੱਚ ਐਸੇ ਬੱਚੇ ਹੈ। ਹੁਣ ਸਭ ਤੋਂ ਪਹਿਲੇ ਕਿ ਅਗਰ ਉਹ ਮੈਟ੍ਰਿਕ ਦੇ ਵਿੱਚ ਬੁਰੇ ਨੰਬਰ ਲੈ ਲੈਣ, ਮਾਂ ਨੇ ਵੀ ਉਹਦੀ ਬੇਇੱਜ਼ਤੀ ਕਰਨੀ ਸ਼ੁਰੂ ਕਰ ਦਿੱਤੀ ਕਿ ਉਹ ਕਿਸਮ ਦਾ ਨਹੀਂ ਲਿਆ, ਸਾਰੇ ਹੀ ਟੈਕਨੀਕਲ ਡਿਗਰੀਆਂ ਲੈ ਕੇ ਅਤੇ ਪੜ੍ਹੇ ਲਿਖੇ ਲੋਕ ਕਿੱਥੋਂ ਨਿਕਲਣਗੇ। ਅਗਰ ਸੋਸ਼ੀਓਲੋਜੀ ਨਲਾਇਕ ਬੱਚੇ ਪੜ੍ਹਨਗੇ ਤਾਂ ਫਿਰ ਸੋਸ਼ਲ ਬਿਹੇਵੀਅਰ ਜਿਹੜਾ ਹੈ ਉਹ ਅਬਜ਼ਰਵ ਕਰਨਾ ਉਹ ਕੌਣ ਅਬਜ਼ਰਵ ਕਰੇਗਾ। ਹੁਣ ਜਿਹੜੀ ਫੀਲਡ ਦੇ ਵਿੱਚ ਮਿਸਾਲ ਦੇ ਤੌਰ 'ਤੇ ਅਗਰ ਬੈਠੇ ਨੇ ਨੁਮਾਨ ਸਾਹਿਬ ਔਰ ਜਿਸ ਫੀਲਡ ਦੇ ਨਾਲ ਮੇਰਾ ਤਲਕ ਇਹ ਫੀਲਡ ਹੀ ਸੋਸ਼ੀਓਲੋਜੀ ਦੀ ਹੈ। ਅਗਰ ਇਹ ਕਿਹਾ ਜਾਏ ਕਿ ਇਹ ਵਾਲਾ ਜਿਹੜਾ ਕੰਮ ਹੈ ਨਿੱਕੀ ਦਾ ਕੰਮ ਹੈ ਅਤੇ ਇਹ ਨਲਾਇਕ ਲੋਕ ਕਰਦੇ ਨੇ ਤਾਂ ਫਿਰ ਅੱਜ ਉਹ ਮੇਰੀ ਜਿਹੜੀ ਫੇਵਰੇਟ ਪਰਸਨੈਲਿਟੀ ਹੈ ਉਹ ਖੈਰ ਸਾਰਿਆਂ ਦੀ ਹੋਏਗੀ ਕਿਸੇ ਨਾ ਕਿਸੇ ਤਰੀਕੇ, ਬਟ ਮੈਂ ਜੋ ਲਰਨ ਕੀਤਾ ਔਰ ਜੋ ਮੈਂ ਸਟਾਈਲ ਸਿੱਖਿਆ ਐਡਵੋਕੇਸੀ ਦਾ ਇਨਸਾਨੀ ਹਕੂਕ ਦਾ, ਹਜ਼ਰਤ ਮਸੀਹ ਦੀ ਅਮਲੀ ਜ਼ਿੰਦਗੀ ਤੋਂ ਸਿੱਖਿਆ। ਮੈਨੂੰ ਨਹੀਂ ਪਤਾ ਪੁਰਾਣੇ ਆਪਣਾ ਜਾਣਦੇ ਨੇ ਤਾਂ ਉਹ ਇੱਥੇ ਬੈਠੇ ਨੇ ਉਹਨੂੰ ਪਤਾ ਹੈ ਕਿੰਨਾ ਕੁ ਮਜ਼ਬੀ ਆ, ਲੇਕਿਨ ਜਿੰਨਾ ਕੁ ਮਜ਼ਬੀ ਆ ਉਹ ਸਿਰਫ ਔਰ ਸਿਰਫ ਹਜ਼ਰਤ ਮਸੀਹ ਮੇਰੇ ਲਈ ਇੱਕ ਮਾਡਲ ਹੈਗਾ ਔਰ ਉਹਦੀ ਹੀ ਜਿਹੜੀ ਅਮਲੀ ਜ਼ਿੰਦਗੀ ਹੈ ਉਹਨੇ ਮੈਨੂੰ ਦੱਸਿਆ ਕਿ ਉਹ ਤਾਂ ਕਿਸੇ ਅਮੀਰ ਦੇ ਕੋਲ ਨਹੀਂ ਗਿਆ, ਉਹ ਜਦੋਂ ਵੀ ਗਿਆ ਤਾਂ ਉਹ ਕਿਸੇ ਮਾੜੇ ਕੋਲ ਗਿਆ, ਕਿਸੇ ਮੁੰਡਾ ਦਾ ਉਹਨੇ ਰਸਮਾਂ ਤੋੜੀਆਂ ਪਿਛਲੀਆਂ, ਉਹਨੇ ਰਸਮਾਂ ਤੋੜੀਆਂ ਪਿਛਲੀਆਂ। ਉਹ ਬੈਠਣ ਨੂੰ ਬੈਠ ਸਕਦਾ ਸੀ ਵੱਡੇ ਵੱਡੇ ਟੇਬਲਾਂ 'ਤੇ, ਸ਼ਾਹੀ ਜਿੰਨੇ ਵੀ ਖਾਣੇ ਸਨ ਇੰਜੋਏ ਕਰ ਸਕਦਾ ਸੀ, ਬਟ ਹਜ਼ਰਤ ਮਸੀਹ ਦੀ ਜ਼ਿੰਦਗੀ ਦੁੱਖਾਂ ਭਰੀ ਜ਼ਿੰਦਗੀ ਸੀ ਔਰ ਉਹ ਦੁੱਖ ਉਹਦੀ ਆਪਣੀ ਜ਼ਾਤ ਦਾ ਨਹੀਂ ਸੀ, ਉਹ ਸਾਡੇ ਸਾਰਿਆਂ ਦਾ ਸੀ। ਉਹਦੇ ਬਾਰਾਂ ਰਸੂਲ ਚੁੱਕ ਕੇ ਵੇਖ ਲਓ, ਆਪਣੀ ਆਪਣੀ ਕਹਾਣੀ ਹੈ। ਉਹਦੀ ਸਾਰੀ ਜ਼ਿੰਦਗੀ ਚੁੱਕ ਕੇ ਦੇਖ ਲਓ, ਉਹ ਕਿਤੇ ਟਿਕਿਆ ਨਹੀਂ ਹੈ। ਉਹਨੇ ਸਿਰਫ ਔਰ ਸਿਰਫ ਐਡਵੋਕੇਸੀ ਦਾ ਕੰਮ ਕੀਤਾ, ਨਾਟ ਐਜੂਕੇਸ਼ਨ, ਐਜੂਕੇਸ਼ਨ ਔਰ ਨਾਲ ਟ੍ਰੇਨਿੰਗ, ਉਹਨੇ ਐਡਵੋਕੇਸੀ ਦਾ ਕੰਮ ਕੀਤਾ। ਉਹਨੇ ਸੋਸ਼ਲ ਬਿਹੇਵੀਅਰ ਇਨਫਲੂਐਂਸ ਕੀਤਾ, ਉਹਨੇ ਉਹ ਸਾਰੇ ਬੈਰੀਅਰ ਤੋੜੇ ਜਿਹੜੇ ਅਨਟੈਚਬਿਲਿਟੀ ਨੂੰ ਛੇੜਦੇ ਪਏ ਸਨ ਕਿ ਜਨਾਬ ਇਹ ਸਾਹਮਣੀ ਔਰਤ ਹੈ ਇਹਦੇ ਨਾਲ ਨਹੀਂ ਗੱਲ ਕਰਨੀ, ਉਹਨਾਂ ਉਹਦੇ ਕੋਲ ਪਾਣੀ ਲੈ ਕੇ ਦਿੱਤਾ। ਜਨਾਬ ਇਹ ਜਿਸਮ ਫਰੋਸ਼ ਔਰਤ ਹੈ ਇਹਦੇ ਕੋਲ ਨਹੀਂ ਜਾਣਾ, ਉਹਨਾਂ ਉੱਥੇ ਬਸੇਰਾ ਕੀਤਾ। ਸੋ ਉਸ ਤੋਂ ਬਾਅਦ ਜਿੰਨੀਆਂ ਵੀ ਤਮਸੀਲਾਂ ਨੇ ਤੁਸੀਂ ਦੇਖੋ, ਜਿੰਨੀਆਂ ਵੀ ਤਮਸੀਲਾਂ ਨੇ ਸਾਹਮਣੇ ਦੀ ਤਮਸੀਲ ਦੇਖ ਲਓ। ਨੇਕ ਸਾਮਰੀ ਮਤਲਬ ਜਦੋਂ ਸਮਝਿਆ ਜਾਂਦਾ ਸੀ, ਜਿਵੇਂ ਅੱਜ ਅਸੀਂ ਸਮਝੀਦਾ ਕਿ ਜੰਨਤ ਦਾ ਹੱਕਦਾਰ ਕੌਣ ਹੈ, ਸਾਨੂੰ ਦੱਸਦੀ ਹੈ ਇਸਲਾਮੀਅਤ ਦੀ ਕਿਤਾਬ, ਉਰਦੂ ਦੀ ਕਿਤਾਬ, ਬਾਕੀ ਕਿਤਾਬਾਂ ਕਿ ਜੰਨਤ ਦਾ ਹੱਕਦਾਰ ਕੌਣ ਹੈ। ਉਦੋਂ ਵੀ ਜੰਨਤ ਦਾ ਹੱਕਦਾਰ ਸਾਮਰੀ ਨਹੀਂ ਸੀ, ਅਤੇ ਲੇਕਿਨ ਮਸੀਹ ਦੀ ਤਮਸੀਲ ਦੇ ਵਿੱਚ ਜਿਹੜਾ ਸਾਮਰੀ ਸੀ ਉਹ ਨੇਕ ਸੀ, ਲੇਕਿਨ ਉਹਦਾ ਜਿਹੜਾ ਦੂਸਰਾ ਐਂਗਲ ਸੀ ਉਹ ਇਹੋ ਸੀ ਕਿ ਰਿਸੋਰਸਿਸ ਕੋਲ ਹੋਣ ਅਤੇ ਖਿਦਮਤ ਅੱਛੀ ਹੁੰਦੀ ਹੈ, ਰਿਸੋਰਸ ਦਾ ਹੋਣਾ ਜ਼ਰੂਰੀ ਹੈ। ਸੋ ਫਸਟ ਆਫ ਆਲ ਕਿ ਅਸੀਂ ਅਗਰ ਆਪਣਾ ਇਹ ਏਰੀਆ ਆਈਡੈਂਟੀਫਾਈ ਕਰ ਲਈਏ ਕਿ ਜਿਹੜੇ ਯੂਥ ਦੇ ਚੈਲੰਜਸ ਨੇ, ਉਹ ਯੂਥ ਦੇ ਚੈਲੰਜਸ ਸਿਰਫ ਔਰ ਸਿਰਫ ਜੋਬ ਅਕਸੈਸ ਕਰਨਾ ਨਹੀਂ ਹੈਗਾ, ਯੂਥ ਦਾ ਚੈਲੰਜ ਸੋਸ਼ਲ ਅਕਸੈਪਟੈਂਸ,
ਕਿ ਉਹਦੀ ਜਿਹੜੀ ਆਪਣੀ ਐਗਜ਼ਿਸਟੈਂਸ ਹੈ ਉਹਨੂੰ ਹਰ ਕੋਈ ਐਕਨੋਲੇਜ ਕਰੇ, ਉਹਨੂੰ ਤਸਲੀਮ ਕਰੇ, ਡਿਗਨਿਟੀ ਹੈ ਔਰ ਉਹ ਡਿਗਨਿਟੀ ਬੀਇੰਗ ਐਜ਼ ਅ ਇਕੁਅਲ ਸਿਟੀਜ਼ਨ ਔਰ ਬੀਇੰਗ ਐਜ਼ ਅ ਇਕੁਅਲ ਸਿਟੀਜ਼ਨ ਜਿਵੇਂ ਰਾਈਟਰ ਸਾਹਿਬ ਸਨ ਇੱਥੇ ਕਾਫੀ ਜੋਸ਼ ਦੇ ਨਾਲ ਗੱਲ ਕਰਕੇ ਗਏ ਔਰ ਜਿਹੜੇ ਇਲਾਕਿਆਂ ਦਾ ਨਾਮ ਲਿਆ ਸੀ ਉੱਥੇ ਤਾਂ ਆਟੇ 'ਚ ਨਮਕ ਦੇ ਬਰਾਬਰ ਵੀ ਨਹੀਂ ਹੈ ਨੌਨ ਮੁਸਲਿਮ ਕਮਿਊਨਿਟੀ ਕ੍ਰਿਸਚਨ ਕਮਿਊਨਿਟੀ ਅਤੇ ਉਹ ਜਦੋਂ ਕੰਮ ਕਰਦੇ ਨੇ ਉਹਨਾਂ ਲੋਕਾਂ ਦੇ ਵਿੱਚ ਤਾਂ ਕੀ ਹੈ ਅਕਸੈਪਟੈਂਸ ਹੈ ਸੋ ਕਰੈਕਟਰ ਕੀ ਹੈ ਸਾਡਾ ਸਾਡਾ ਕੰਮ ਕੀ ਹੈ ਸਾਡਾ ਅੱਗੇ ਵਧਣਾ ਕੀ ਹੈ ਔਰ ਸਾਡੀ ਡਾਇਮੈਂਸ਼ਨ ਕੀ ਹੈ ਸਭ ਤੋਂ ਵੱਡੀ ਗੱਲ ਕਿ ਜਿਹੜਾ ਦੋਸ਼ ਦਿਓ ਨਾ ਝਗੜਾ ਉੱਤੇ ਰਹਿ ਦੇ ਕਿ ਅਸੀਂ ਸਫ਼ਰ ਕਿੱਦਾਂ ਨੂੰ ਸ਼ੁਰੂ ਕਰ ਲਿਆ ਜਾਣਾ ਕਿੱਥੇ ਆ ਅਤੇ ਮੂੰਹ ਕਿਸੇ ਹੋਰ ਪਾਸੇ ਨੂੰ ਅਸੀਂ ਕਰ ਲਿਆ ਅਤੇ ਕਿਹੜੇ ਕਿਹੜੇ ਪਾਸੇ ਨੂੰ ਜਾਣਾ ਕਿਵੇਂ ਕਿਵੇਂ ਜਾਣਾ ਅਮਜਦ ਸਾਹਿਬ ਮੇਰੇ ਤੋਂ ਬੈਠੇ ਪਹਿਲੇ ਬੈਠੇ ਸਨ ਉਹਨਾਂ ਕਿਹਾ ਸੀ ਕਿ ਜੀ ਤੁਸੀਂ ਤਿੰਨ ਪੀਰ ਫੜ ਲਓ ਅਤੇ ਬਾਕੀ ਉਹੀ ਤਿੰਨ ਪੀਰ ਹੁੰਦੇ ਜਿਹੜੇ ਦੁਨੀਆਂ ਨੂੰ ਤੁਹਾਡੀ ਮੁੱਠੀ 'ਚ ਲੈ ਆਉਂਦਾ ਸਾਡੇ ਡੋਰ ਦੇ ਵਿੱਚ ਐਨਕ ਵਾਲਾ ਜੀ ਡਰਾਮਾ ਚੱਲਦਾ ਸੀ ਅਤੇ ਐਨਕ ਵਾਲੇ ਜੀਨ ਦੇ ਵਿੱਚ ਉਹ ਹੱਥ 'ਤੇ ਕੋਈ ਵੇਖ ਕੇ ਦੱਸਦਾ ਸੀ ਜਾਂ ਕਿਸੇ ਸਲੇਟ 'ਤੇ ਵੇਖ ਕੇ ਦੱਸਦਾ ਸੀ ਅਤੇ ਉਹ 15 ਸਾਲ ਬਾਅਦ ਪਤਾ ਚੱਲਿਆ ਕਿ ਤੁਹਾਡੇ ਹੱਥਾਂ 'ਚ ਜਿਹੜੀਆਂ ਸਲੇਟਾਂ ਨੇ ਇਹ ਉਹੀ ਹਮੋਮ ਜਾਦੂਗਰ ਅਤੇ ਐਨਕ ਵਾਲੇ ਜਿਨ੍ਹਾਂ ਦੀਆਂ ਨੇ ਸੋ ਇਨਸਾਨ ਅਤੇ ਜਾਨਵਰ ਦੇ ਵਿੱਚ ਜਦੋਂ ਅਸੀਂ ਫਰਕ ਦੇਖੀ ਦਾ ਤਾਂ ਸਿਰਫ ਇੱਕ ਹੀ ਵੱਡਾ ਫਰਕ ਨਿਕਲ ਕੇ ਆਉਂਦਾ ਕਿ ਇਨਸਾਨ ਇਮੈਜਿਨ ਕਰਦਾ ਔਰ ਕਿਸੇ ਜਗ੍ਹਾ 'ਤੇ ਪਹੁੰਚਣ ਲਈ ਜਾਂ ਕਿਸੇ ਚੀਜ਼ ਦੀ ਤਕਲੀਫ ਲਈ ਇਮੈਜੀਨੇਸ਼ਨ ਬੜੀ ਜ਼ਰੂਰੀ ਹੈ ਔਰ ਇਹ ਇਮੈਜੀਨੇਸ਼ਨ ਦੀ ਨਿਮਤ ਸਿਰਫ ਔਰ ਸਿਰਫ ਇਨਸਾਨ ਸੋਚ ਜਦੋਂ ਪਹਿਲੀ ਵਾਰੀ ਇਨਸਾਨ ਨੇ ਕੋਈ ਐਸੀ ਚੀਜ਼ ਬਣਾਈ ਆਵਾਜ਼ ਉੱਡਣ ਵਾਲੀ ਤਾਂ ਚੈੱਕ ਕਰੋ ਇਮੈਜੀਨੇਸ਼ਨ ਹੀ ਹੈ ਸਹੀ ਇਹ ਸਾਰੀਆਂ ਚੀਜ਼ਾਂ ਨੇ ਔਰ ਇਹਦੇ ਨਾਲ ਜਿਹੜੀ ਚੀਜ਼ ਜੁੜੀ ਹੋਈ ਹੈ ਉਹ ਇਹ ਆ ਕਿ ਅਸੀਂ ਸਟੇਟ ਤੋਂ ਵੱਖ ਹੋ ਕੇ ਗੱਲ ਨਹੀਂ ਕਰ ਸਕਦੇ ਮੈਨੂੰ ਜਨਮ ਵਾਲੇ ਦਾ ਜਿਹੜਾ ਪੂਰਾ ਸਾਲ ਅਸੀਂ ਹਰ ਮਾਹ ਉੱਥੇ ਫੋਲੋਅਪ ਕਰੀਦਾ ਅਬਜ਼ਰਵ ਕਰੀਦਾ ਲੇਕਿਨ ਅਬਜ਼ਰਵ ਜਿਹੜਾ ਉਹ ਸੋਸ਼ਲ ਬਿਹੇਵੀਅਰ ਹੀ ਕਰੀਦਾ ਅਤੇ ਸੋਸ਼ਲ ਰੀਕੰਸਟਰਕਸ਼ਨ ਦਾ ਕੰਮ ਕੇ ਸਾਥ ਕਰਕੇ ਸੋਸ਼ਲ ਰਿਲੇਸ਼ਨਸ਼ਿਪ ਦੀ ਰੈਸਟੋਰੇਸ਼ਨ ਕੇ ਸਾਥ ਕਰਕੇ ਅਤੇ ਉੱਥੇ ਜਾ ਕੇ ਸਮਝ ਆਈ ਕਿ ਜਨਾਬ ਚੀਜ਼ਾਂ 'ਤੇ ਬੜੀਆਂ ਪੱਤਰ ਹੋ ਰਹੀਆਂ ਔਰ ਬਹੁਤ ਸਾਰੇ ਜਿਹੜੇ ਚਰਚਿਸ ਨੇ ਉਹਨਾਂ ਇਹ ਕਿਹਾ ਕਿ ਜਨਾਬ ਇੱਥੋਂ ਜਿਹੜੇ ਕ੍ਰਿਸਚਨ ਕਮਿਊਨਿਟੀ ਦੇ ਬੱਚੇ ਨੇ ਉਹਨਾਂ ਨੂੰ ਮੁਸਲਿਮ ਸਕੂਲਾਂ 'ਚੋਂ ਕੱਢਿਆ ਜਾਏ ਅਤੇ ਉਹਨਾਂ ਆਪਣੇ ਆਪਣੇ ਸਕੂਲ ਬਣਾ ਕੇ ਉਹਨਾਂ ਕਹਿੰਦੇ ਇੱਥੇ ਪੜ੍ਹਣਗੇ ਮੇਰੇ ਨਾਲ ਇੱਕ ਪਾਦਰੀ ਸਾਹਿਬ ਦਾ ਡਾਇਲੋਗ ਹੋਇਆ ਤਾਂ ਮੈਂ ਕਿਹਾ ਜਨਾਬ ਜਦੋਂ ਇਹਨਾਂ ਬੋਰਡ ਦਾ ਪੇਪਰ ਦੇਣਾ ਨਾਨੀ ਦਾ ਅਤੇ ਉਹਦਾ ਕੀ ਇਹਤਮਾਮ ਕੀਤਾ ਕਹਿੰਦੀ ਉਹ ਸਾਰੇ ਦਾ ਦੇਣਗੇ ਅਤੇ ਮੈਂ ਕਿਹਾ ਜੀ ਉੱਥੇ ਜੇ ਕੋਈ ਮਸਲਾ ਹੋ ਗਿਆ ਤਾਂ ਉਹ ਫਿਰ ਕੋਈ ਜਵਾਬ ਨਹੀਂ ਸੀ ਆ ਪਹਿਲਾਂ ਅਤੇ ਫਿਰ ਉਹਨਾਂ ਮੇਰਾ ਤਲਕ ਜਿਹੜਾ ਉਹ ਸ਼ੁਬਾ ਤਹਿਕੀਕ ਦੇ ਨਾਲ ਹੈ ਔਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਮੇਰੀਆਂ ਸੋਸ਼ੀਓਲੋਜੀਕਲ ਐਂਗਲ ਦੀਆਂ ਆਉਂਦੀਆਂ ਨੇ ਤਾਲਿਬ ਇਲਮ ਮੈਂ ਪੋਲੀਟੀਕਲ ਸਾਇੰਸ ਦਾ ਵਾ PhD ਇੰਟਰਨੈਸ਼ਨਲ ਰਿਲੇਸ਼ਨ ਦੀ ਪੜ੍ਹਿਆ ਮੈਂ ਸੋਸ਼ੀਓਲੋਜੀ ਗ੍ਰੈਜੂਏਸ਼ਨ 'ਚ ਤੋਂ ਸੋ ਮੁੱਕਲੀ ਪੈਂਗਲ ਮਿਲੇ ਹੋਏ ਨੇ ਸੋ ਇਸ ਤਰ੍ਹਾਂ ਦੀ ਕੋਈ ਜਿਹੜੀ ਹੈ ਕੋਈ ਤਨਕੀਦੀ ਜਿਹੀਆਂ ਚੀਜ਼ਾਂ ਆਉਂਦੀਆਂ ਜਿੰਨੀ ਜ਼ਿਆਦਾ ਤਨਕੀਦ ਕਰਾਂਗੇ ਉੱਨਾ ਜ਼ਿਆਦਾ ਹੀ ਸਾਨੂੰ ਇਹ ਫੋਰਵਰਡ ਨਜ਼ਰ ਆਉਂਦਾ ਹੋਏਗਾ ਔਰ ਯੂਥ ਦੀ ਇੰਗੇਜਮੈਂਟ ਜਿਹੜੀ ਯੂਥ ਦੀ ਇੰਗੇਜਮੈਂਟ ਹੈ ਉਹਨੂੰ ਐਕਸਕਲੂਜਨ ਦੇ ਵਿੱਚ ਨਹੀਂ ਰੱਖਣ ਦੀ ਜ਼ਰੂਰਤ ਉਹਨੂੰ ਇਨਕਲੂਜਨ ਦੇ ਵਿੱਚ ਲੈ ਕੇ ਆਉਣਾ ਪਏਗਾ ਸਾਨੂੰ ਇੱਥੇ ਜਿਹੜਾ ਰਹਿੰਦਿਆਂ ਹੋਇਆਂ ਤਸਲੀਮ ਕਰਨਾ ਪਏਗਾ ਕਿ ਠੀਕ ਇੱਥੇ ਜ਼ਿਆਦਤੀਆਂ ਹੁੰਦੀਆਂ ਔਰ ਖੁਦ ਹੀ ਉਹਨਾਂ ਨੇ ਇੱਕ ਮਿਸਾਲ ਦਿੱਤੀ ਸੀ ਕਿ ਝੰਡੇ ਦਾ ਜਿਹੜਾ ਚਿੱਟਾ ਹਿੱਸਾ ਉਹਨੇ ਹਰੇ ਹਿੱਸੇ ਨੂੰ ਫੜ ਕੇ ਰੱਖਿਆ ਉਹਨੇ ਹਰੇ ਹਿੱਸੇ ਨੂੰ ਫੜ ਕੇ ਰੱਖਿਆ ਸੋ ਹਰਾ ਹਿੱਸਾ ਜਿਹੜਾ ਉਹ ਸਾਡਾ ਹੀ ਹਿੱਸਾ ਅਗਰ ਹਰਾ ਵਿੱਚੋਂ ਕੱਢ ਦਿਉ ਤਾਂ ਫਿਰ ਤਾਂ ਪਾਕਿਸਤਾਨ ਨਹੀਂ ਹੈਗਾ ਨਾ ਸੋ ਇਹ ਜਿਹੜਾ ਮਿਜ਼ਾਜ ਹੈਗਾ ਇਹ ਸਾਰੀਆਂ ਚੀਜ਼ਾਂ ਨੂੰ ਦੇਖਣਾ ਪਏਗਾ ਇੱਕ ਚੀਜ਼ ਜਿਹੜੀ ਮੈਂ ਦੱਸਣ ਲੱਗਾ ਤਾਂ ਇਹ ਸੀ ਕਿ ਵੀ ਇੱਕ ਅਕਸਰ ਨੋਟ ਕੀਤਾ ਕਿ ਜਿਹਦੇ ਕੋਲ ਲੋਜੀਕਲ ਆਰਗੂਮੈਂਟ ਖਤਮ ਹੋ ਜਾਂਦਾ ਉਹ ਕਿਸੇ ਵੀ ਮਜ਼ਹਬ ਦਾ ਹੋਏ ਉਹ ਫਿਰ ਮਜ਼ਹਬ ਵਾਲੇ ਪਾਸੇ ਆ ਜਾਂਦਾ
ਤੇ ਜਦੋਂ ਉਦੋਂ ਮਜ਼ਹਬ ਦੇ ਵਿੱਚੋਂ ਵੀ ਆਰਗੂਮੈਂਟ ਮਿਲਣਾ ਬੰਦ ਹੋ ਜਾਂਦਾ ਤਾਂ ਫਿਰ ਉਹ ਗੁਰੇ ਨੂੰ ਗਈਆਂ ਤੇ ਉੱਤਰ ਆਉਂਦਾ ਜਾਂ ਗਾਲਾਂ ਕੱਢਣੀਆਂ ਸ਼ੁਰੂ ਕਰ। ਸੋ ਕੁਛ ਚੀਜ਼ਾਂ ਨੇ ਦੇਸੀ ਜਿਹੀਆਂ। ਤੁਸੀਂ ਜਿਹੜੀ ਗੱਲ ਕੀਤੀ ਪੋਲਿਸੀ ਰਿਫੋਰਮ ਦੀ, ਤੇ ਪੋਲਿਸੀ ਰਿਫੋਰਮ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਫਲਾਅ ਹੈਗਾ ਗਵਰਨਮੈਂਟ ਲੈਵਲ ਤੇ ਵੀ ਔਰ ਨਾਨ ਗਵਰਨਮੈਂਟਲ ਸੈਕਟਰ ਦੇ ਵਿੱਚ ਵੀ ਔਰ ਚਰਚ ਲੀਡਰਸ਼ਿਪ ਤੇ ਵੀ, ਜਦੋਂ ਵੀ ਯੂਥ ਗਰੁੱਪ ਅਨਾਊਂਸ ਹੁੰਦਾ ਹੈ ਜਿਨ ਲੋਕਾਂ ਨੇ ਮੈਟ੍ਰਿਕ ਪਾਸ ਕਰ ਲਈ ਹੈ, ਅੱਜ ਚਰਚ ਦੇ ਵਿੱਚ ਅਨਾਊਂਸ ਕੀਤਾ ਜਾਂਦਾ ਜਨਾਬ ਕਿਹੜੇ ਬੱਚੋਂ ਨੇ ਮੈਟ੍ਰਿਕ ਪਾਸ ਕਰ ਲਈ ਹੈ, ਅੱਛੀ ਗੱਲ ਹੈ। ਲੇਕਿਨ ਕੀ ਅਰੇਂਜਮੈਂਟ ਹੈ ਜਿਹੜੇ ਲੋ ਲਿਟਰੇਟ ਯੂਥ ਨੇ ਜਾਂ ਆਊਟ ਆਫ ਸਕੂਲ ਯੂਥ ਨੇ ਉਹਨਾਂ ਨੂੰ ਕਹਿੰਦੇ ਅੰਗੇਜ ਕੀਤਾ ਹੈ ਔਰ ਗਲੀਆਂ ਦੇ ਅੰਦਰ ਅਨਐਥੀਕਲ ਐਕਟੀਵਿਟੀਜ਼ ਜਾਂ ਜਿੰਨੀਆਂ ਵੀ ਬਦਮਾਸ਼ੀ ਵਾਲੀਆਂ ਚੀਜ਼ਾਂ ਜਿੰਨਾਂ ਨੂੰ ਵੀ ਅਸੀਂ ਬੁਰਾ ਕਹਿੰਦੇ ਹਾਂ, ਉਹ ਸਾਰੀਆਂ ਦੀਆਂ ਸਾਰੀਆਂ ਤਾਂ ਉੱਥੋਂ ਉੱਠਣ ਡੀਆਂ। ਕੌਣ ਮਤਲਬ ਬੀ ਏ ਪਾਸ ਜਿਹੜਾ ਸ਼ਰਾਬ ਵੇਚ ਲਿਆ, ਕੌਣ ਬੀ ਏ ਪਾਸ ਜਿਹੜਾ ਚਰਚ ਵੇਚਦਾ, ਕੌਣ ਬੀ ਏ ਪਾਸ ਜਿਹੜਾ ਮਤਲਬ ਮੁਕਲੀ ਕਿਸਮ ਦੀ ਪੋਰਨੋਗ੍ਰਾਫੀ ਨੂੰ ਕਿਤੇ ਨਾ ਕਿਤੇ ਸਪਰੈਡ ਕਰਦਾ ਪਿਆ। ਸੋ ਦੇਖਣਾ ਪਏਗਾ ਨਾ ਕਿ ਕਿੱਲੇ ਸਾਡੇ ਕਿੰਨੇ ਠੋਕੇ ਨੇ ਅਤੇ ਰਸੇ ਕਿੱਲੇ ਨੇ, ਹਾਈਟ ਨੂੰ ਕੀ ਹੈ। ਸੋ ਮਲਟੀਪਲ ਲੈਵਲ 'ਤੇ ਇੰਗੇਜਮੈਂਟ, ਇਹ ਜਿਹੜਾ ਦੌਰ ਹੈਗਾ ਇਹ ਬਹੁਤ ਹੀ ਖਤਰਨਾਕ ਦੌਰ ਵੀ ਹੈਗਾ ਔਰ ਇਹ ਬਹੁਤ ਹੀ ਪ੍ਰੋਡਕਟਿਵ ਦੌਰ ਵੀ ਹੈਗਾ। ਇਹ ਉਹ ਦੌਰ ਹੈ ਜਿਹਨੇ ਫਾਸਲੇ ਖਤਮ ਕਰ ਦਿੱਤੇ ਨੇ ਅਤੇ ਨਫ਼ਰਤਾਂ ਖਤਮ ਕਰਨ ਵਾਲੇ ਪਾਸੇ ਜਾ ਰਹੇ ਹਨ। ਫੂਡ ਪਾਂਡਾ 'ਤੇ ਫੋਨ ਕਰਕੇ ਜਦੋਂ ਕੋਈ ਖਾਣਾ ਮੰਗਵਾਉਂਦਾ ਤਾਂ ਉਹ ਇਹ ਨਹੀਂ ਪੁੱਛਦਾ ਰਾਈਡਰ ਕਿਸੇ ਕਿਹੜੇ ਮਜ਼ਹਬ ਦੇ ਨਾਲ ਦਰਦ ਹੈ, ਉਹ ਇਹ ਨਹੀਂ ਪੁੱਛਦਾ ਕਿ ਫੂਡ ਪਾਂਡਾ ਵਾਲਾ ਜਿਹੜਾ ਬੰਦਾ ਉਹ ਖਾਣਾ ਜਿਹੜਾ ਲੈ ਕੇ ਆ ਰਿਹਾ ਉਹ ਕਿਹਨੇ ਬਣਾਇਆ। ਸੋ ਇਹ ਉਹ ਡਿਜੀਟਲ ਏਰਾ ਹੈਗਾ, ਇਹ ਉਹ ਸਾਈਬਰ ਵਰਲਡ ਹੈਗਾ ਜਿਹਦੇ 'ਚ ਸਿਰਫ ਔਰ ਸਿਰਫ ਜਿਹਦੇ ਕੋਲ ਨੌਲੇਜ ਹੈ, ਜਿਹਦੇ ਕੋਲ ਸਕਿੱਲ ਹੈ, ਉਹ ਸਰਵਾਈਵ ਕਰੇਗਾ। ਜਿਹਦੇ ਕੋਲ ਨੌਲੇਜ ਸਕਿੱਲ ਨਹੀਂ ਹੈਗਾ ਉਹ ਸਰਵਾਈਵ ਨਹੀਂ ਕਰੇਗਾ। ਸੋ ਸਾਨੂੰ ਆਪਣੀ ਜਿਹੜੀ ਹੈ ਅਬਿਲਿਟੀਜ਼ ਨੇ, ਇਸ ਅਬਿਲਿਟੀਜ਼ ਦੇ ਵਿੱਚ ਜਿਹੜਾ ਉਹਨਾਂ ਜ਼ਿਕਰ ਕੀਤਾ ਸੀ ਕਿ ਸ਼ਾਹੀ ਕਾਹਨਾਂ ਦਾ, ਅਤੇ ਸ਼ਾਹੀ ਕਾਹਨਾਂ ਦਾ ਫਿਰਕਾ ਜਿਹੜਾ ਉਹਦੇ ਜ਼ੁੰਮੇ ਕੁਛ ਜ਼ਿੰਮੇਦਾਰੀਆਂ ਨੇ, ਉਹਨੇ ਬਾਕੀਆਂ ਨੂੰ ਲੈ ਕੇ ਚੱਲਣਾ। ਔਰ ਅਗਰ ਤੁਸੀਂ ਇੱਕ ਬਹੁਤ ਵੱਡੇ ਬਲਕ ਦੇ ਵਿੱਚੋਂ ਫਲੋਟ ਕੀਤਾ ਹੈ ਜਾਂ ਉੱਪਰ ਆਏ ਹੋ, ਸਟੈਂਡ ਆਊਟ ਹੈ ਤੁਹਾਡਾ, ਸੋ ਆਫ ਕੋਰਸ ਕਿ ਜਿਹੜਾ ਤੁਹਾਡੇ ਤੋਂ ਮਾੜਾ ਹੈ ਉਹ ਕਿਸੇ ਤਰੀਕੇ ਇਨਫੀਰੀਅਰ 'ਚ ਨਾ ਚਲਾ ਜਾਏ, ਇਹ ਖਿਆਲ ਕਰਨ ਦੀ ਜ਼ਰੂਰਤ ਹੈਗੀ ਹੈ। ਤੁਸੀਂ ਮਸੀਹ ਦੀ ਉਹ ਤਮਸੀਲ ਨੂੰ ਯਾਦ ਕਰੋ ਕਿ ਜਿਹਦੇ 'ਚ ਉਹਨੇ ਕਿਹਾ ਸੀ ਕਿ ਮੈਂ ਖੋਈ ਹੋਈ ਬੇੜੋ ਕੇ ਲਈ ਹੋਊਂ, ਉਹ ਐਡੀ ਖੂਬਸੂਰਤ ਤਮਸੀਲ ਹੈ ਕਿ ਜਿਹੜੀ ਨਤਾਰਾ ਕਰ ਦਿੰਦੀ ਹੈ ਕਿ ਜਨਾਬ ਇਮਾਨ ਹੈ ਕਿ ਕ੍ਰਿਸਚਨ ਵੈਲਿਊਸ ਹੈ ਕਿ ਸਰਵਿਸਿਸ ਕਿਹਦੇ ਨੇ, ਸਰਵਿਸ ਕਿਹਦੇ ਨੇ, ਕਿਹਨੂੰ ਲੈ ਕੇ ਜਾ। ਮੈਨੂੰ 15 ਕੁ ਦਿਨ ਪਹਿਲੇ ਹੀ ਪਤਾ ਚੱਲਿਆ ਇੱਕ ਚਰਚ ਵਾਲੇ ਨੇ ਕਿਹਾ ਕਿ ਹਮ ਐਕਸਪੋਜਰ ਵਿਜ਼ਿਟ ਲੈ ਕੇ ਜਾ ਰਹੇ ਹਾਂ, 35 ਐਸੇ ਲੋਕ ਲੈ ਕੇ ਜਾ ਰਹੇ ਹਾਂ ਜੋ ਕਹੀਂ ਨਾ ਕਹੀਂ ਸਰਕਾਰੀ ਨੌਕਰੀਆਂ ਪਏ ਹੈ। ਅਤੇ ਮੈਂ ਕਿਹਾ ਪਾਲ ਸਾਹਿਬ ਜਿਹੜਾ ਭੱਜਾ ਪਾਉਣ ਵਾਲੀ ਦੁਕਾਨ 'ਤੇ ਬਹਿ ਕੇ ਕੁੜੀਆਂ ਨੂੰ ਛੇੜਦਾ ਉਹਦਾ ਕੀ ਕਰਨਾ ਚਾਹੀਦਾ। ਕਹਿੰਦੇ ਜੀ ਉਹੀ ਤਾਂ ਸਾਡੇ ਮਾਸ਼ਰੇ ਦਾ ਨਸੂਰ ਹੈ, ਸਾਡੀ ਬਦਨਾਮੀ ਉਹਨਾਂ ਕਰਾਈ ਹੋਈ ਹੈ। ਉਸ ਤੋਂ ਬਾਅਦ ਮਤਲਬ ਮੈਂ ਐਮ ਏ ਪ੍ਰਾਈਵੇਟ ਕੀਤਾ, ਬੀ ਏ ਕੀਤਾ, ਐਮ ਪੀ ਦੇ ਵਿੱਚ ਮੈਂ ਆਪਣੇ ਬੈਚ ਟੌਪਰ ਰਿਹਾ। ਜਿਹੜੇ ਪਦਵੀਧਰ ਨੌਜਵਾਨ ਨੇ ਕੁਝ ਹੋਰ ਸਾਥੀ ਨੇ ਉਹਨਾਂ ਨੂੰ ਪਤਾ ਹੈ ਕਿ ਵੀ ਕੀ ਵਰਥ ਹੈ ਔਰ ਕੀ ਕ੍ਰੈਡੀਬਿਲਿਟੀ ਜਿੱਥੇ ਖੜੇ ਹੋਏ ਤਾਂ ਉੱਥੇ ਕੀ ਕ੍ਰੈਡੀਬਿਲਿਟੀ ਹੈ, ਤਾਂ ਮੈਨੂੰ ਦੱਸੀ ਮੈਂ ਜਦੋਂ ਨਾਮ ਲੈਂਦੇ ਨੇ ਤਾਂ ਇਟਸ ਰਿਫਲੈਕਟਸ ਮਾ
ਮਸਲਾ ਇਹ ਹੈ ਕਿ ਗਾਈਡ ਕਰਨ ਵਾਲੇ ਮਿਲ ਗਏ, ਮੈਨੂੰ ਗਾਈਡ ਕਰਨ ਵਾਲੇ ਅੱਛੇ ਮਿਲ ਗਏ ਮੈਨੂੰ ਮੈਨੂੰ ਕਿਸੇ ਨੇ ਜਦੋਂ ਕਹਿ ਦਿੱਤਾ ਕਿ ਵੀ ਇਹ ਚੀਜ਼ ਠੀਕ ਨਹੀਂ ਹੈ, ਜਰਾ ਇਹਦੇ 'ਤੇ ਥੋੜ੍ਹਾ ਜਿਹਾ ਸੋਚ, ਔਰ ਉਹਨੇ ਮੁਖਲਿਫ ਤਰੀਕਿਆਂ ਦੇ ਨਾਲ ਮੈਨੂੰ ਅੰਗੇਜ ਕਰਨਾ ਸ਼ੁਰੂ ਕੀਤਾ, ਤਾਂ ਅਫਕੋਰਸ ਰਿਫੋਰਮਸ ਨੇ ਨਾ ਰਿਫੋਰਮਸ ਨੇ। ਸੋ ਪੋਲਿਸੀ ਰਿਫੋਰਮਸ ਜਿਸ ਕਿਸਮ ਦੀਆਂ ਮਰਜ਼ੀ ਹੋ ਜਾਣ, ਅਤੇ ਤੁਸੀਂ ਇਹ ਤਾਂ ਅੰਦਾਜ਼ਾ ਲਗਾਓ ਨਾ ਕਿ ਯੂਥ ਆਇਆ ਸਿਰਫ ਕ੍ਰਿਸਚਨ ਯੂਥ ਹੀ ਪਿਸੀ ਹੋਈ ਹੈ ਜਾਂ ਇੱਕ ਲਾਰਜਰ ਪਾਪੂਲੇਸ਼ਨ ਦੀ ਯੂਥ ਵੀ ਪਿਸੀ ਹੋਈ। ਬਟ ਅਫਕੋਰਸ ਕਿ ਜਿਹੜੀ ਮਾਇਨੋਰਿਟੀ ਹੁੰਦੀ ਉਹ ਜ਼ਿਆਦਾ ਉੱਭਰ ਕੇ ਸਾਹਮਣੇ ਆਉਂਦੀ ਹੈ ਔਰ ਜ਼ਿਆਦਾ ਮੁਸ਼ਕਲਾਂ 'ਚ ਹੁੰਦੀ ਹੈ, ਔਰ ਜ਼ਿਆਦਾ ਔਕੜਾਂ 'ਚ ਹੁੰਦੀ ਹੈ। ਮਤਲਬ ਜਿਹੜੀ ਤਾਂ ਮੁਸਲਿਮ ਕਮਿਊਨਿਟੀ ਹੈ, ਖਾਣੇ ਦਾ ਕੰਮ ਉਹ ਨਹੀਂ ਕਰ ਸਕਦੇ, ਠੇਲਾ ਉਹ ਨਹੀਂ ਲਗਾ ਸਕਦੇ, ਉਹ ਪੱਲੇ ਕਿਤੇ ਗੋਸ਼ਟ ਵੇਚ ਉਹ ਨਹੀਂ ਸਕਦੇ, ਸਹੀ ਕਿਤੇ ਪਤਾ ਚੱਲ ਜਾਏ ਕਿ ਭੁੱਕੇ ਅਤੇ ਲੇਕਿਨ ਕ੍ਰਿਸਚਨ ਅਤੇ ਹੋਟਲ 'ਚੋਂ ਕੱਢਣ ਦੇ ਚਾਂਸਿਸ ਜ਼ਿਆਦਾ ਹੋ ਜਾਂਦੇ। ਬਹੁਤ ਸਾਰੇ ਚੈਲੇਂਜਸ ਨੇ, ਬਟ ਅਗੇਨ ਕਿ ਇਹ ਚੈਲੇਂਜਸ ਜਿਹੜੇ ਨੇ ਉਹ ਸਾਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ ਨੇ, ਵੀ ਅਸੀਂ ਖੁਦਕੁਸ਼ੀ ਕਰ ਲਈਏ ਜਾਂ ਅਸੀਂ ਕੋਈ ਹੋਰ ਕੰਮ ਕਰ ਲਈਏ। ਸੋ ਉਹ ਉਸੇ ਹੀ ਨਜ਼ਮ ਦਾ ਸੀ ਇੱਕ ਹਿੱਸਾ ਆ ਕੇ ਹਮਨੇ ਮਾਨਾ ਜਹਾਂ ਮੇਂ ਬਹੁਤ ਰੋਗ ਹੈ, ਹਮਨੇ ਮਾਨਾ ਜਹਾਂ ਮੇਂ ਬਹੁਤ ਰੋਗ ਹੈ, ਜੋ ਦੁੱਖੋਂ ਸੇ ਲੜੇ ਵੋ ਬੜੇ ਲੋਗ ਹੈ, ਜੋ ਦੁੱਖੋਂ ਸੇ ਲੜੇ ਵੋ ਬੜੇ ਹੁੰਦੇ ਹੈ। ਜੀਣਾ ਹੈ ਤੋ ਸਰ ਉਠਾ ਕੇ ਜੀਓ, ਤੁਮਕੋ ਜੀਣਾ ਹੈ ਤੋ ਸਰ ਉਠਾ ਕੇ ਜੀਓ, ਆਪਣੇ ਸਾਰੇ ਗਮੋਂ ਕੋ ਭੁਲਾ ਕੇ ਜੀਓ, ਮੁਸਕੁਰਾ ਕੇ ਜੋ ਹਰ ਪਲ ਗੁਜ਼ਾਰੇ, ਇਸ ਜਹਾਂ ਮੇਂ ਹਮੇਸ਼ਾ ਉਸੀ ਕੇ ਕਾਮਯਾਬੀ ਕਦਮ ਚੁੱਕਦੀ ਹੈ। ਥੈਂਕ ਯੂ ਸੋ ਮਚ।